ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ 'ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈੱਲ ਆਈਕਨ ਜ਼ਰੂਰ ਦਬਾਓ। ਸਮੇਂ ਦੀਆਂ ਸਰਕਾਰਾਂ ਚਾਹੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਆਧੁਨਿਕ ਸਟੇਡੀਅਮ ਬਣਾਉਣ ਦੇ ਦਾਅਵੇ ਕਰ ਰਹੀਆਂ ਨੇ, ਪਰ ਇਹ ਦਾਅਵੇ ਸਿਰਫ ਦਾਅਵੇ ਹੀ ਬਣ ਕੇ ਰਹਿ ਜਾਂਦੇ ਨੇ। ਅਜਿਹੇ ਵਿੱਚ ਜਦੋਂ ਸਰਕਾਰਾਂ ਆਪਣੇ ਵਾਅਦਿਆਂ ਤੋਂ ਭੱਜ ਰਹੀਆਂ ਨੇ, ਉੱਥੇ ਨੌਜਵਾਨਾਂ ਨੂੰ ਖੇਡ ਸਹੂਲਤਾਂ ਮੁਹੱਈਆ ਕਰਵਾਉਣ ਲਈ ਅਰਜੁਨ ਐਵਾਰਡ ਜੇਤੂ ਬਾਸਕਟਬਾਲ ਪਲੇਅਰ ਸੱਜਣ ਸਿੰਘ ਚੀਮਾ ਨੌਜਵਾਨ ਖਿਡਾਰੀਆਂ ਲਈ ਮਸੀਹਾ ਬਣ ਕੇ ਸਾਹਮਣੇ ਆਏ ਨੇ। ਸੱਜਣ ਸਿੰਘ ਚੀਮਾ ਵੱਲੋਂ ਆਪਣੇ ਪਿੰਡ ਦੁਬਲੀਆ ਵਿਖੇ ਨੌਜਵਾਨਾਂ ਵਾਸਤੇ ਦੂਜੀ ਬਾਸਕਟਬਾਲ ਗਰਾਊਂਡ ਦਾ ਨਿਰਮਾਣ ਕਰਵਾਇਆ ਗਿਆ, ਜਿਸ ਦਾ ਸਾਰਾ ਖਰਚ ਖੁਦ ਚੀਮਾ ਪਰਿਵਾਰ ਵੱਲੋਂ ਚੁੱਕਿਆ ਗਿਆ। ਇਸ ਗਰਾਊਂਡ ਦਾ ਉਦਘਾਟਨ ਉੱਘੇ ਸਮਾਜ ਸੇਵਕ SP ਸਿੰਘ ਓਬਰਾਏ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਜ਼ਿਲ੍ਹਾ ਕਪੂਰਥਲਾ ਬਾਸਕਟਬਾਲ ਖੇਡ ਦੀ ਨਰਸਰੀ ਰਿਹਾ ਹੈ ਅਤੇ ਇਸਨੇ ਕਈ ਉੱਚ ਕੋਟੀ ਦੇ ਅੰਤਰਰਾਸ਼ਟਰੀ ਬਾਸਕਟਬਾਲ ਪਲੇਅਰ ਪੈਦਾ ਕੀਤੇ ਨੇ। ਹੁਣ ਮੁੜ ਤੋਂ ਕਪੂਰਥਲਾ ਬਾਸਕਟਬਾਲ ਖੇਡ ਦੀ ਪਾਵਰ ਸ਼ਕਤੀ ਬਣ ਸਕਦਾ ਹੈ। ਅਰਜੁਨ ਐਵਾਰਡੀ ਸੱਜਣ ਸਿੰਘ ਚੀਮਾ ਨੇ ਕਿਹਾ ਕਿ ਇੱਥੇ ਖਿਡਾਰੀਆਂ ਵਾਸਤੇ ਹੋਰ ਖੇਡ ਗਰਾਊਂਡਾਂ ਦੇ ਨਿਰਮਾਣ ਵੀ ਕਰਵਾਏ ਜਾਣਗੇ। ਪੇਂਡੂ ਲੜਕੀਆਂ ਵੀ ਇੱਥੇ ਬਾਸਕਟਬਾਲ ਦੀ ਟ੍ਰੇਨਿੰਗ ਲੈ ਰਹੀਆਂ ਨੇ ਅਤੇ ਉਹਨਾਂ ਵਾਸਤੇ ਹੀ ਦੂਜੀ ਗਰਾਊਂਡ ਦਾ ਨਿਰਮਾਣ ਕਰਵਾਇਆ ਗਿਆ। ਦਬੂਲੀਆਂ ਦੇ ਪਿੰਡ ਵਿੱਚ ਸਰਦਾਰ ਬਲਕਾਰ ਸਿੰਘ ਚੀਮਾ ਮੈਮੋਰੀਅਲ ਬਾਸਕਟਬਾਲ ਸਟੇਡੀਅਮ ਹੈ, ਉਹਦੇ ਵਿੱਚ ਨਵੀਂ ਗਰਾਊਂਡ ਬਣੀ ਦਾ ਉਦਘਾਟਨ ਸਰਦਾਰ SPS ਓਬਰਾਏ ਜੀ ਨੇ ਕੀਤਾ। ਉਹਦੇ ਵਿੱਚ ਸਰਦਾਰ ਸੁਖਦੇਵ ਸਿੰਘ ਜੀ ਹੋਣਾ ਦਾ ਬਹੁਤ ਹੀ ਵੱਡਾ ਯੋਗਦਾਨ ਹੈ ਔਰ ਅੱਜ ਜਿਹੜੇ ਮੈਚ ਹੋ ਰਹੇ ਨੇ ਉਹ ਜਿਹੜੇ ਲੋਕਲ ਬੱਚੇ ਨੇ ਉਹਨਾਂ ਦੇ ਵੀ ਹੋ ਰਹੇ ਨੇ ਔਰ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਜਿਹੜੇ ਨੇ ਉਹ ਵੀ ਇਹਦੇ 'ਚ ਖੇਡ ਰਹੇ ਨੇ। ਜਿਹੜਾ ਨੈਕਸਟ ਮੈਚ ਹੋ ਰਿਹਾ ਉਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਜਿਹੜੇ ਖੇਡ ਰਹੇ ਪੰਜਾਬ ਪੁਲਿਸ ਜਲੰਧਰ ਔਰ RCF ਹੁਸੈਨਪੁਰ, ਉਹਨਾਂ ਦੇ ਮੈਚ ਹੋਣਗੇ। ਇੱਥੇ ਜਿਹੜੇ ਤਕਰੀਬਨ ਮੈਂ ਦੱਸਣਾ ਚਾਹੁੰਦਾ ਕਿ 100 ਬੱਚਾ ਡੇਲੀ ਪ੍ਰੈਕਟਿਸ ਕਰਦਾ ਔਰ ਉਹਨਾਂ ਦੀ ਮੰਗ ਸੀਗੀ ਕਿ ਸਾਨੂੰ ਇੱਕ ਗਰਾਊਂਡ ਜਿਹੜੀ ਉਹ ਘੱਟ ਪੈਂਦੀ ਹੈ ਅਤੇ ਉਹਨਾਂ ਲਈ ਦੂਸਰੀ ਗਰਾਊਂਡ ਦਾ ਜਿਹੜਾ ਉਹ ਇੰਤਜ਼ਾਮ ਕੀਤਾ ਗਿਆ। ਇਸ ਤੋਂ ਇਲਾਵਾ ਸਾਡਾ ਜਿਹੜਾ ਬੜਾ ਵੱਡਾ ਪ੍ਰੋਜੈਕਟ ਹੈ ਕਿ ਅਸੀਂ ਵੇਟ ਲਿਫਟਿੰਗ ਦਾ ਵੀ ਜਿਹੜੀ ਗੇਮ ਆ ਸ਼ੁਰੂ ਕਰ ਰਹੇ ਹਾਂ ਔਰ ਜਿਮ ਇੱਥੇ ਬਣਾ ਰਹੇ ਹਾਂ। ਇਸ ਤੋਂ ਇਲਾਵਾ ਨੈਸ਼ਨਲ ਸਟਾਈਲ ਕਬੱਡੀ ਜਿਹੜਾ ਉਹਦਾ ਵੀ ਇੱਕ ਸੈਂਟਰ ਅਸੀਂ ਸ਼ੁਰੂ ਕਰਾਂਗੇ ਤਾਂ ਕਿ ਇਸ ਇਲਾਕੇ ਦੇ ਵਿੱਚ ਬੱਚੇ ਜਿਹੜੇ ਨੇ ਉਹ ਨਸ਼ਿਆਂ ਤੋਂ ਦੂਰ ਰਹਿਣ ਔਰ ਉਹਨਾਂ ਦਾ ਧਿਆਨ ਖੇਡਾਂ ਵੱਲ ਔਰ ਪੜ੍ਹਾਈ ਵੱਲ ਹੋਵੇ। ਸੋ ਇਹ ਸਾਡਾ ਇੱਕ ਛੋਟਾ ਜਿਹਾ ਉਪਰਾਲਾ। ਇੱਥੇ ਇਕੱਲੇ ਤਾਂ ਲੜਕਿਆਂ ਵਾਸਤੇ ਜਾਂ ਲੜਕੀਆਂ ਵਾਸਤੇ ਕੋਈ ਗੇਮ ਸ਼ੁਰੂ ਕੀਤੀ? ਇਹ ਜਿਹੜੀਆਂ ਇਸ ਗਰਾਊਂਡ ਦੇ ਵਿੱਚ 25 ਲੜਕੀਆਂ ਅਤੇ ਤਕਰੀਬਨ 60-70 ਜਿਹੜੇ ਲੜਕੇ ਆ ਰਹੇ ਆ ਡੇਲੀ ਔਰ ਲੜਕੀਆਂ ਜਿਹੜੀਆਂ ਨੇ ਉਹ ਮੇਰੇ ਖਿਆਲ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਆ ਰਹੀਆਂ ਨੇ। ਗਰਾਊਂਡ ਦੀ ਘਾਟ ਕਰਕੇ ਪਹਿਲਾਂ ਨਹੀਂ ਸੀ, ਮੌਕਾ ਨਹੀਂ ਸੀ ਮਿਲਦਾ, ਪਰ ਹੁਣ ਜਿਹੜਾ ਉਹ ਬੱਚਿਆਂ ਨੇ ਆਉਣਾ ਜਿਹੜਾ ਸ਼ੁਰੂ ਕਰ ਦਿੱਤਾ। ਅੱਛਾ ਖੇਲ ਰਹੇ ਬਾਸਕਟਬਾਲ, ਪਹਿਲੇ ਲੜਕੀਓ ਕੋ ਇਤਨਾ ਨਹੀਂ ਕਹਿਤੇ ਥੇ ਕਿ ਅੱਜ ਸਪੋਰਟਸ ਮੇਂ ਜਾਣਾ ਚਾਹੀਏ, ਲੇਕਿਨ ਚੀਮਾ ਸਰ ਕੀ ਵਜ੍ਹਾ ਸੇ ਕਾਫੀ ਗਰਲਸ ਕੋ ਪ੍ਰੋਤਸਾਹਨ ਮਿਲਾ ਹੈ ਔਰ ਸਰ ਨੇ ਕਾਫੀ ਮੋਟੀਵੇਟ ਕੀਆ ਹਮ ਲੋਗੋਂ ਕੋ। ਹਾਕੀ ਵਗੈਰਾ ਕੀ ਗੇਮ ਮੇਂ ਤੋ ਗਰਲਸ ਕਾਫੀ ਅੱਛੀ ਥੀ, ਬਾਸਕਟਬਾਲ ਮੇਂ ਵੀ ਕਾਫੀ ਅੱਛੇ ਨੈਸ਼ਨਲ ਇੰਟਰਨੈਸ਼ਨਲ ਲੈਵਲਸ ਪੇ ਜਾਣੇ ਲੱਗ ਗਈ ਹੈ, ਜੋਬਸ ਵਗੈਰਾ ਵੀ ਕਾਫੀ ਅੱਛੇ ਮਿਲਣੇ ਲੱਗ ਗਏ ਹੈ। ਤੋ ਹਮ ਚੀਮਾ ਸਰ ਕਾ ਬਹੁਤ ਜ਼ਿਆਦਾ ਥੈਂਕ ਯੂ ਕਰਦੇ ਹੈ ਔਰ ਗਰਾਊਂਡ ਕਾਫੀ ਅੱਛੀ ਬਣੀ ਹੈ ਯਹਾਂ ਪੇ, ਕਾਫੀ ਐਕਸਪੈਕਟਡ ਨਹੀਂ ਥਾ ਕਿ ਇਤਨੀ ਅੱਛੀ ਗਰਾਊਂਡ ਯਹਾਂ ਪੇ ਐਸੇ ਬਣੀ ਹੈ। ਥੈਂਕ ਯੂ ਆਪ। ਸ਼ੁਰੂ ਸੇ ਬਾਸਕਟਬਾਲ ਹੀ ਖੇਲਦੀ ਹੈ? ਕਈ ਪਹਿਲੇ ਹੋਏ ਦੌੜ ਕੇ ਗੇਮ ਨਹੀਂ, ਮੈਂ ਸ਼ੁਰੂ ਸੇ ਬਾਸਕਟਬਾਲ ਖੇਲਦੀ ਹਾਂ। ਜੀ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਜੀ, ਪਹਿਲਾਂ ਇੱਕ ਗਰਾਊਂਡ ਸੀ ਹੁਣ ਦੋ ਬਣੀਆਂ ਜੀ, ਅਤੇ ਸਰਦਾਰ ਸੱਜਣ ਸਿੰਘ ਚੀਮਾ ਦੇ ਬਹਿਮਰਾਈ ਦੇ ਗਰਾਊਂਡ ਬਣੀ ਆ। ਪਹਿਲਾਂ ਵੀ ਇੱਥੇ ਟੂਰਨਾਮੈਂਟ ਹੁੰਦੇ ਰਹੇ ਜੀ, ਹੁਣ ਵੀ ਅੱਗੇ ਵੀ ਹੋਣਗੇ ਅਤੇ ਸਾਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਆ। ਇਹਨਾਂ ਨੂੰ ਅਸੀਂ ਮਤਲਬ ਕਿ ਆਪਣਾ ਆਈਡਲ ਮੰਨਦੇ ਹਾਂ ਅਤੇ ਜਦੋਂ ਵੀ ਹੋਣਗੇ ਅਸੀਂ ਇਹਨਾਂ ਵਰਗੇ ਕਿਤੇ ਬਣਨ ਦੀ ਕੋਸ਼ਿਸ਼ ਕਰਾਂਗੇ ਜੀ। ਤੁਹਾਨੂੰ ਕਿੰਨਾ ਚਿਰ ਹੋ ਗਿਆ ਬਾਸਕਟਬਾਲ ਖੇਡਦੇ ਨੂੰ? ਮੈਨੂੰ 10-12 ਸਾਲ ਹੋ ਗਏ ਜੀ ਬਾਸਕਟਬਾਲ ਖੇਡਦੇ, ਅਤੇ ਮੈਂ ਪੰਜਾਬ ਪੁਲਿਸ ਵੈਸੇ ਆਲਰੇਡੀ ਸਰਵਿਸ ਕਰਦਾ ਜੀ, ਪਰ ਇਹਨਾਂ ਦੇ ਰਹਿਣ ਥੱਲੇ ਕਾਫੀ ਦੇਰ ਅਸੀਂ ਖੇਡਦੇ ਵੀ ਰਹੇ ਹਾਂ ਜੀ, ਇਹਨਾਂ ਕੋਲ ਕਾਫੀ ਸਿੱਖਿਆ ਵੀ ਅਸੀਂ, ਅਤੇ ਅਸੀਂ ਬਤੌਰ SA ਰੈਂਕ 'ਤੇ ਮੈਂ ਹਾਂ ਜੀ। ਮੈਂ ਆਇਆ ਦੇਖਿਆ ਵੀ ਬਾਸਕਟਬਾਲ ਗਰਾਊਂਡ ਬਹੁਤ ਹੀ ਵਧੀਆ ਗਰਾਊਂਡ ਬਣਾਈ ਇਹਨਾਂ ਨੇ, ਇੱਥੇ ਇਹਨਾਂ ਬੱਚਿਆਂ ਨੂੰ ਬਹੁਤ ਫਾਇਦਾ ਹੋਣਾ ਖੇਡ ਕੇ, ਕ੍ਰਿਕਟ ਦੀ ਤਰ੍ਹਾਂ ਬਾਸਕਟਬਾਲ ਵੀ ਸਾਰਿਆਂ ਨੂੰ ਖੇਡਣੀ ਚਾਹੀਦੀ ਹੈ ਅਤੇ ਇਹਨੂੰ ਸਹਿਯੋਗ ਦੇਣਾ ਚਾਹੀਦਾ। ਤੁਸੀਂ ਖੁਦ ਕਦੋਂ ਕਿਸ ਲੈਵਲ 'ਤੇ ਖੇਡਦੇ ਹੋ? ਮੈਂ ਇੰਡੀਅਨ ਲੈਵਲ 'ਤੇ ਖੇਡ ਕੇ ਆਇਆ ਜੀ ਏਸ਼ੀਆ ਕੱਪ ਦੀ।
ਅਤੇ ਜਿਹੜੇ ਛੋਟੇ ਬੱਚੇ ਜਿਹੜੇ ਬਾਸਕਟਬਾਲ ਜੁਆਇਨ ਕਰਨਾ ਚਾਹੁੰਦੇ ਆ ਉਹਨਾਂ ਨੂੰ ਕੀ ਤੁਹਾਡਾ ਮਤਲਬ ਸਲਾਹ ਵਾ? ਮਿਹਨਤ ਕਰੋ ਜੀ, ਜਿੰਨੀ ਮਿਹਨਤ ਕਰੋਗੇ ਉਨਾ ਹੀ ਫਾਇਦਾ ਜੀ। ਬਾਕੀ ਹੋਰ ਆ ਖੇਡਾਂ ਵੀ ਖੇਡ ਵੀ ਬਹੁਤ ਜ਼ਰੂਰੀ ਹੈ ਜੀ, ਇਹ ਨਾਲ ਤੁਹਾਡੇ ਸਰੀਰ ਨੂੰ ਤੁਹਾਡੀ ਹੈਲਥ ਬਹੁਤ ਵਧੀਆ ਰਹੂਗੀ। ਕਪੂਰਥਲਾ ਤੋਂ ਇੰਦਰਜੀਤ ਸਿੰਘ ਦੀ ਰਿਪੋਰਟ, ਏਟੀਵੀ ਨਿਊਜ਼। ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ 'ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈੱਲ ਆਈਕਨ ਜ਼ਰੂਰ ਦਬਾਓ।